अकाल चैनल नू सब्सक्राइब करो, नवी वीडियोस दी नोटिफिकेशन दे ले बेल आइकन नू क्लिक करना ना भूलना। बाणी गुरु गुरु है बाणी विच बाणी अमृत सारे गुर बाणी कह सेवक जनमान परतख गुरु निस्तारे। देश विदेशों में अकाल चैनल देख रहे सारे दर्शकों का स्वागत है। गुरु की साजी निवास जी गुरु रूप गुरु खालसा साध संगत जीओ, अज माघ मजन ते जेकर गल करिए इस महीने की गल करिए देसी महीनों के मुताबक बड़ा प्यारा गुरु अर्जन पातशाह का बचन है, माघ मजन साधुआ धूड़ी कर इशनान। आखिर संगरान का की महत्व है सिख धर्म के विच? गुरबाणी के अनुसार माघ मजन की जेकर गल की जाए, माघ का महीना आरंभ होया है। यह महीना मनुखा जीवन वास्ते की क्रियावां की गल करता है, किहोजी विचारधारा की गल करता है। इस पूरे महीने की आरंभता की जेकर गल की जाए, विचार की जेकर गल की जाए, अज इस पूरे महीने की विचार करने वास्ते साढ़े कोल पहुँचे ने सिख पंथ की बड़ी प्यारी शख्सियत, जिन्होंने तुसीं पहलां भी समाधि मनाई सुन चुके हो, देख चुके हो, आनंद लै चुके हो। साढ़े अति सत्कारयोग सिख चिंतक भाई साहब भाई तरलोक सिंह जी नलवी। भाई साहब तुहाडा स्वागत जी, फतेह अज करते हैं। वाहिगुरू जी का खालसा, वाहिगुरू जी की फतेह। अज दुनिया के हर कोनिया के विचों सिख आपसी विच एक दूजे नूं वधाइया दिंदे ने। माघ दे महीने की वधाई होवे, बड़ा वड्डा एक इतिहासक कंसैप्ट लुको के बैठा माघ का महीना। एक पासे बंदी छोड़ की गल की जाती है, टूटी गार्डन हार गोपाल की गल की जाती है, दूजे पासे साहब श्री गुरु ग्रंथ साहब जो कि रूहानीयत दे सोमे ने ते गल करते हैं, माघ मजन साधुआं धूड़ी कर इशनान। माघ का महीना किस तरह की विचारधारा मनुखा जीवन वास्ते प्रदान करता? मैं चाहवागा अज साड़ियां देश विदेश संगतां नूं तुसीं खुल के उस महीने की विचार नाल जरूर जोड़ो। माघ पुनीत पए तीरथ अंतर जान्या, गुरु साहिबान जी ने गुरबाणी दे राही साढ़े मनुखी जीवन नूं बड़ा ही अनमोल खजाना बख्शिश किया। गुरु सतगुरु जी ने कृपा करके मनुखी जीवन दे जन्म तक तो लैके अंतम संस्कार की क्रिया तक संपूर्ण जीवन का उपदेश जिहड़ा है वह गुरु सतगुरु जी ने अपनी बाणी के अंदर रहमत करके साढ़े सिख जगत नूं साढ़े संसार नूं प्रदान किया है। सतगुरु जी थिता वारां दे राही गुरबाणी के अंदर जिथे आनंद साहब जी की गल करते हैं उत्थे नाल सद ये गुरबाणी के अंदर सानू ये तत् जिहड़े ने मिलते हैं जी। ये जो महीना गुरु अर्जन देव पातशाह महाराज ने अपार कृपा की कि जिस तरीके दे नाल जिवें दी रुत है उवें दा वर्णन किया है इन्होंने महीनों के अंदर गुरु साहब जी जिहड़ी विचारधारा वो शुरू करते हैं, किरत करम के विछड़े कर कृपा मेलो राम। क्या बात कि प्रभु दे चरणा दे अंदर एक रजोई कीती है सतगुरु जी ने कि हे वाहगुरु असी अपनी किरत करके अपने कर्म करके परमात्मा जी तेरे नालों साडी दूरी पै गई है, आप कृपा करो सानू अपने नाल मेल लवो जी। सावन सरसी कामनी गुरु सतगुरु जी ने मेहर कीती, माघ मजन संग साधुआ धूड़ी कर इशनान, हर का नाम त्याए सुन सबना नूं करदा। क्योंकि इस संसार दे अंदर खासकर भारत वर्ष दे विच जो कि विचारधारा चलती सी, आपां उस मत नूं नाल लै के गुरु साहिब जी दे सिद्धांत की गल करांगे। क्योंकि तीर्थां दे अंदर इस महीने दे संबंध विच ये विचार पाया गया सी, ये विचार दस्या गया सी कि माघ दे महीने दे अंदर तुसी तीरथ उत्ते इशनान करो ते पुन दान करो, इस दे नाल तुहाडे स्वर्गां दा राह खुल जाएगा। गुरु सतगुरु जी ने मेहर कीती ते समझाया है कि हे सिखा इशनान तू भी करना है पर तेरा इशनान वखरा है, क्योंकि इशनान दे नाल जिहड़ा बाहरी इशनान है उहदे नाल ये तन पवित्र हुंदा है, इस विच कोई दो राय नहीं। पर मन की पवित्रता वास्ते गुरु साहिब कह रहे ने कि तू सत संगत कर, गुरु दे कोल आ, तां करके तेरे जिहड़े मन दे विचार ने वह शुद्ध हो जाण। माज मजन संग साधुआ धूड़ी कर इशनान, कि गुरु सतगुरु जी समझा रहे हैं कि माघ का महीना तेनू प्राप्त होया, ये मनुखा जीवन रुत प्राप्त हुई है, क्योंकि ये सतगुरु का उपदेश जिहड़ा संपूर्ण जीवन वास्ते है। तो साहब कृपा कर रहे हैं
ਕਿ ਤੂੰ ਗੁਰੂ ਦੇ ਚਰਨਾਂ ਵਿੱਚ ਆ ਅਤੇ ਗੁਰੂ ਦੀ ਸਿੱਖਿਆ ਦੇ ਅੰਦਰ ਆਪਣੇ ਮਨ ਨੂੰ ਇਸ਼ਨਾਨ ਕਰਾ, ਜਿਸ ਦੇ ਨਾਲ ਕਿ ਜਿੱਥੇ ਇਸ਼ਨਾਨ ਦੇ ਨਾਲ ਤੇਰਾ ਤਨ ਪਵਿੱਤਰ ਹੋਵੇ, ਉੱਥੇ ਸ਼ੁੱਧ ਬਾਣੀ ਸ਼ੁੱਧ ਗਿਆਨ ਪ੍ਰਾਪਤ ਕਰਕੇ ਤੇਰਾ ਮਨ ਵੀ ਪਵਿੱਤਰ ਹੋ ਜਾਵੇ। ਅਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਫਿਰ ਨਾਲ ਇਹ ਸਮਝਾਉਣਾ ਵੀ ਕੀਤਾ ਹੈ ਕਿ ਜੇਕਰ ਹੇ ਜੀਵ ਤੂੰ ਤੁਰ ਪਿਆ ਹੈ ਤੀਰਥ ਦੇ ਉੱਤੇ ਨਹਾਉਣ ਵਾਸਤੇ, ਪਰ ਜੇ ਤੂੰ ਹਿਰਦੇ ਵਿੱਚ ਛਾਲੀਆਂ ਕਪਟ ਰੱਖੇਗਾ ਤਾਂ ਇੱਕ ਭਾਅ ਤੇਰੀ ਉੱਤਰ ਜਾਏਗੀ, ਦੋ ਭਾਅ ਹੋਰ ਚੜ੍ਹ ਜਾਂਦੀਆਂ ਜੀ। ਅਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਆਖਿਆ ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ। ਅਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਫਿਰ ਇੱਥੇ ਗੁਰੂ ਜੀ ਸਤਸੰਗਤ ਦੀ ਗੱਲ ਕਰ ਰਹੇ ਨੇ। ਸਤਸੰਗਤ ਦੀ ਬੜੀ ਵੱਡੀ ਮਹੱਤਤਾ ਹੈ, ਬਿਲਕੁਲ, ਕਿਉਂਕਿ ਜੀਵਨ ਦੇ ਅੰਦਰ ਜੇਕਰ ਆਪਣੇ ਜੀਵਨ ਦੇ ਅੰਦਰ ਚੰਗਾ ਅਤੇ ਮੰਦਾ ਦੋਵੇਂ ਪ੍ਰਭਾਵ ਸੰਗਤ 'ਤੇ ਆ ਕੇ ਤੁਹਾਡੀ ਸੰਗਤ ਦੇ ਉੱਤੇ ਨਿਰਭਰ ਕਰਦੇ ਨੇ, ਕਿਉਂਕਿ ਜੇ ਚੰਗਾ ਪ੍ਰਭਾਵ ਜੀਵਨ ਅੰਦਰ ਪਵੇ ਤਾਂ ਭਾਈ ਨੰਦ ਸਿੰਘ ਜੀ ਲਾਲ ਜੀ ਨੇ ਆਖਿਆ ਸ਼ੋਭ ਅਤੇ ਨੇਕਾਂ ਅਗਰ ਬਾਸ਼ਦ ਨਸੀਬ, ਦੌਲਤੇ ਯਾ ਹਜੇਬ ਯਾਬੀ ਐ ਹਬੀਬ, ਜਰਾਰਾ ਦੀਦਮ ਕਿ ਖੁਰਸ਼ੀਦੋ ਜਹਾਂ। ਕਹਿੰਦੇ ਨੇ ਕਿ ਜੇਕਰ ਤੁਹਾਨੂੰ ਚੰਗਾ ਸੰਗ ਪ੍ਰਾਪਤ ਹੋ ਜਾਵੇ ਅਤੇ ਦੌਲਤੇ ਜਾਵੇਦ ਬਾਬ ਕਿ ਉਹ ਅਬਨਾਸੀ ਧਨ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਮੈਂ ਇੱਕ ਜਰੇ ਨੂੰ, ਇੱਕ ਮਿੱਟੀ ਦੇ ਛੋਟੇ ਜਿਹੇ ਟੁਕੜੇ ਨੂੰ ਚੰਗਾ ਸੰਗ ਕਰਕੇ ਬਹਾਨ ਦਾ ਜਹਾਨ ਦਾ ਸੂਰਜ ਬਣਦਾ ਵੇਖਿਆ ਹੈ, ਵੀ ਇੰਨੀ ਬਖਸ਼ਿਸ਼ ਹੈ ਚੰਗੇ ਸੰਗ ਦੇ ਅੰਦਰ। ਆਪਾਂ ਗੱਲ ਕਰੀਏ ਗੁਰੂ ਕੇ ਇਤਿਹਾਸ ਵਿੱਚੋਂ ਟੂਪ ਮਾਤਰ ਭਾਈ ਬਿਧੀ ਚੰਦ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸੰਗ ਅੰਦਰ ਆਏ ਨੇ, ਚੋਰੀ ਕਰਕੇ ਆਏ ਨੇ, ਪਰ ਜਿਸ ਵਕਤ ਗੁਰੂ ਦੇ ਸੰਗ ਦੇ ਵਿੱਚ ਬੈਠੇ ਨੇ ਅਤੇ ਇੰਨੀ ਬਖਸ਼ਿਸ਼ ਪ੍ਰਾਪਤ, ਇੰਨੀ ਕਿਰਪਾ ਪ੍ਰਾਪਤ ਹੋ ਗਈ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਗੁਰੂ ਦਾ ਸੰਗ ਕਰਨ ਸਦਕਾ, ਕਿਉਂਕਿ ਮਨ ਤੋਂ ਜਦੋਂ ਸੰਗਤ ਗੁਰੂ ਦੀ ਕੀਤੀ ਹੈ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰਕੇ ਇੰਨਾ ਵੱਡਾ ਰੁਤਬਾ ਬਖਸ਼ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਵੀ ਇੰਨਾ ਵੱਡਾ ਰੁਤਬਾ ਬਖਸ਼ਿਆ ਹੈ ਗੁਰੂ ਸਾਹਿਬ ਜੀ ਨੇ ਇੱਕ ਸੰਗਤ ਦੇ ਸਦਕਾ। ਸੰਗਤ ਦਾ ਇਹੋ ਜਿਹਾ ਪ੍ਰਭਾਵ ਜ਼ਿੰਦਗੀ ਵਿੱਚ ਪਿਆ, ਉਹ ਬਚਨ ਜਿਹੜਾ ਅਸੀਂ ਹਮੇਸ਼ਾ ਪੜ੍ਹਦੇ ਹਾਂ, ਸਤਸੰਗ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਵਿਖਾਣੀ ਹੈ, ਵੀ ਸੰਗਤ ਦੇ ਸਦਕਾ ਹੀ ਮਨੁੱਖ ਦਾ ਜੀਵਨ ਬਦਲ ਗਿਆ ਅਤੇ ਭਾਈ ਬਿਧੀ ਚੰਦ ਵੀ ਬਦਲੇ ਨੇ। ਹਾਂਜੀ ਹਾਂਜੀ, ਉਹਨਾਂ ਦਾ ਜੀਵਨ ਇੰਨਾ ਮਹਾਨ ਬਣ ਗਿਆ ਕਿ ਗੁਰੂ ਸਾਹਿਬ ਜੀ ਨੇ ਆਪਣਾ ਸੀਨਾ ਤੱਕ ਐਡਾ ਵੱਡਾ ਰੁਤਬਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ। ਅਤੇ ਨਾਲ ਹੀ ਆਪਾਂ ਜੇ ਗੱਲ ਕਰੀਏ ਕਿ ਕਿਉਂਕਿ ਜੀਵਨ ਦੇ ਅੰਦਰ ਕੋਈ ਪੜਾਅ ਹੁੰਦਾ ਹੈ, ਵੇਖੋ ਆਪਾਂ ਗੱਲ ਕਰਨੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀ, ਉਹਨਾਂ ਦਾ ਜੀਵਨ ਕੈਸਾ ਸੀ। ਪਹਿਲਾਂ ਮਾਧੋਦਾਸ ਬੈਰਾਗੀ ਸਨ, ਪਰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸੰਗ ਪ੍ਰਾਪਤ ਹੁੰਦਾ ਹੈ ਅਤੇ ਇੱਕ ਸ਼ੂਰਵੀਰ ਯੋਧਾ ਉੱਥੋਂ ਜਨਮ ਲੈਂਦਾ ਹੈ ਜੋ ਸਿੱਖ ਰਾਜ ਤੱਕ ਦੀ ਨੀਂਹ ਨੂੰ ਰੱਖਦਾ, ਸਿੱਖ ਰਾਜ ਨੂੰ ਕਾਇਮ ਕਰਦਾ। ਬਿਲਕੁਲ। ਪਰ ਦੂਸਰੇ ਪਾਸੇ ਆਪਾਂ ਇਹ ਵੀ ਵੇਖਾਂਗੇ ਕਿ ਜਦੋਂ ਮਨ 'ਚੋਂ ਬੈਰਾਗ ਪੈਦਾ ਹੋ ਜਾਂਦਾ ਹੈ ਪਰ ਜੇ ਸੰਗ ਮਾੜਾ ਮਿਲ ਜਾਵੇ ਫਿਰ ਜੀਵਨ ਦਾ ਵਿਨਾਸ਼ ਵੀ ਹੋ ਜਾਂਦਾ ਜੀ। ਬਿਲਕੁਲ। ਉਹ ਜਿਹੜੇ ਸ਼ੁਭ ਗੁਣ ਨੇ ਉਹ ਵੀ ਬਿਨਸ ਜਾਂਦੇ ਨੇ ਜਿਹੜੇ ਤੁਹਾਡੇ ਅੰਦਰ ਹਨ, ਕਿਉਂਕਿ ਇੱਕ ਛੋਟੀ ਜਿਹੀ ਟੂਪ ਮਾਤਰ ਉਦਾਹਰਣ ਲਵਾਂਗੇ, ਬਾਈਆ ਅਜ਼ੀਦ ਖਾਨ ਜਿਹਨੂੰ ਮਨ ਕਤਲੋਗਾਰ ਬੜੀ ਹੋਈ, ਉਹਦੇ ਕੋਲੋਂ ਮਨ ਬੈਰਾਗੀ ਹੋ ਗਿਆ, ਸਾਧਾਂ ਦੇ ਇੱਕ ਟੋਲੇ ਦੇ ਨਾਲ ਜੁੜ ਗਿਆ, ਕਿਉਂਕਿ ਜਦੋਂ ਡੁੱਬਦਾ ਹੋਵੇ ਜੀਵ ਉਹਨੂੰ ਸਹਾਰਾ ਜਿਹੜਾ ਮਿਲਦਾ ਉਹੀ ਉਹ ਚੂਜ ਕਰ ਲੈਂਦਾ, ਉਹੀ ਉਹ ਅਪਣਾ ਲੈਂਦਾ ਹੈ। ਉਹਨੂੰ ਪੇਖੀ ਸਾਧੂਆਂ ਦਾ ਸੰਗ ਪ੍ਰਾਪਤ ਹੋਇਆ, ਉਹਨੇ ਉਹ ਸੰਗ ਕੀਤਾ, ਪਰ ਉਹਨਾਂ ਦੇ ਉਹ ਆਪਣੇ ਡੇਰੇ ਦੇ ਉੱਤੇ ਮਾਲ ਧਨ ਮਾਇਆ ਵੀ ਰੱਖਦੇ ਸਨ। ਉਹਨਾਂ ਦੇ ਡੇਰੇ ਉੱਤੇ ਜਦੋਂ ਚੋਰੀ ਹੁੰਦੀ ਹੈ ਅਤੇ ਪੁਲਿਸ ਇਨਕੁਆਇਰੀ ਵਾਸਤੇ ਆਉਂਦੀ ਹੈ, ਉਹਨਾਂ ਨੂੰ ਬਾਈਆ ਅਜ਼ੀਦ ਖਾਨ ਦਾ ਇੱਕ ਸਾਧੂ ਦੇ ਅੰਦਰ ਵੇਖਦਾ ਕਰਦੇ ਨੇ ਵੀ ਇਹ ਸਾਧੂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਬਾਈਆ ਅਜ਼ੀਦ ਖਾਨ ਹੈ। ਬਾਈਆ ਅਜ਼ੀਦ ਖਾਨ ਤੁਹਾਡੇ ਹੁੰਦਿਆਂ ਤਾਂ ਚੋਰੀ ਹੋ ਨਹੀਂ ਸਕਦੀ। ਉਹ ਫਿਰ ਆਪਣੀ ਵਿਥਿਆ ਕਹਿੰਦਾ ਹੈ, ਕਹਿੰਦੇ ਥੇ ਜਬ ਪੂਤ ਪਠਾਣ ਕੇ ਦਲ ਸੇ ਦਲ ਦੇ ਮੋੜ, ਸ਼ਰਨ ਪਰੇ ਰਘਨਾਥ ਕੀ ਸਕੇ ਨਾ ਤਿਨਕਾ ਤੋੜ। ਵੀ ਕਹਿੰਦੇ ਨੇ ਵੀ ਜਦੋਂ ਪਠਾਣ ਦਾ ਪੁੱਤਰ ਸਾਂ, ਜਦੋਂ ਸੰਗ ਉਹ ਚੰਗਾ ਸੀ, ਪਰ ਜਿਸ ਵਕਤ ਇਹ ਮਾੜੇ ਇਹ ਸੰਗ ਦੇ ਅੰਦਰ ਆ ਗਿਆ, ਜਿਹੜੇ ਮੇਰੇ ਅੰਦਰ ਗੁਣ ਹੈ ਸੀ ਉਹ ਗੁਣਾਂ ਦਾ ਵੀ ਅੰਤ ਹੋ ਗਿਆ। ਇਹ ਸਤਸੰਗਤ ਦਾ ਜੀਵਨ ਦੇ ਅੰਦਰ, ਪਰ ਸਤਿਗੁਰੂ ਜੀ ਨੇ ਤਾਂ ਬੜੀ ਰਹਿਮਤ ਕਰਕੇ ਜਿਹੜੀ ਸਾਨੂੰ ਸਤਸੰਗਤ ਬਖਸ਼ੀ ਹੈ ਇਹ ਸ਼ੁਭ ਗੁਣਾਂ ਦਾ ਨਿਖਾਰ ਹੀ ਬਖਸ਼ਿਸ਼ ਕੀਤਾ ਹੈ। ਅਤੇ ਸਾਹਿਬ ਅੱਗੇ ਕਿਰਪਾ ਕਰਦੇ ਨੇ ਗੁਰੂ ਕੀ ਬਾਣੀ ਦੇ ਅੰਦਰ ਵੀ ਇਹ ਸਿੱਖਾ ਤੂੰ ਕਿਹੋ ਜਿਹਾ ਇਸ਼ਨਾਨ ਕਰਨਾ ਹੈ। ਅਤੇ ਸਾਹਿਬ ਜੀ ਨੇ ਕਿਰਪਾ ਵੀ ਕੀਤੀ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਵੀ ਮੈਂ ਵੀ ਤੀਰਥ ਉੱਤੇ ਇਸ਼ਨਾਨ ਕਰਨ ਵਾਸਤੇ ਜਾਵਾਂ, ਪਰ ਹੇ ਵਾਹਿਗੁਰੂ ਤੇਰਾ ਨਾਮ ਮੇਰੇ ਵਾਸਤੇ ਸੱਚਾ ਤੀਰਥ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ
ਅੰਤਰ ਗਿਆਨ ਹੈ ਜਿਹੜਾ ਮੇਰੇ ਅੰਦਰ ਦੀ ਮੈਲ ਨੂੰ ਧੋ ਦੇਵੇ, ਜਿਹੜਾ ਮੇਰੇ ਅੰਦਰ ਦੇ ਪੰਜਾਂ ਵਿਕਾਰਾਂ ਨੂੰ ਧੋ ਦੇਵੇ, ਉਹੋ ਜਿਹਾ ਤੀਰਥ ਹੈ ਵਾਹਿਗੁਰੂ ਜੀ ਤੇਰਾ ਜਿਹੜਾ ਗਿਆਨ ਹੈ। ਅਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਮੈਂ ਵੀ ਉਸ ਤੀਰਥ ਦੇ ਉੱਤੇ ਇਸ਼ਨਾਨ ਕਰਨ ਵਾਸਤੇ ਜਾਣਾ ਚਾਹੁੰਦਾ ਹਾਂ ਕਿ ਇਹ ਵਾਹਿਗੁਰੂ ਤੇਰਾ ਨਾਮ ਹੀ ਮੇਰੇ ਵਾਸਤੇ ਸੱਚਾ ਤੀਰਥ ਹੈ। ਅਤੇ ਸਤਿਗੁਰੂ ਕਿਰਪਾ ਕਰਦੇ ਨੇ ਹਰ ਕਾ ਨਾਮ ਧਿਆਏ ਸੁਣ, ਅਤੇ ਗੁਰੂ ਜੀ ਦੀ ਬਾਣੀ ਕਹਿੰਦੀ ਹੈ ਸੁਣਿਆ ਮੰਨਿਆ ਮਨ ਕੀਤਾ ਭਾਓ, ਕਿ ਇਹ ਸੱਚਾ ਤੀਰਥ ਹੈ। ਇਹਦੇ ਬਾਰੇ ਗੁਰੂ ਸਾਹਿਬ ਕਹਿ ਰਹੇ ਨੇ ਸੁਣਨਾ ਗੁਰੂ ਦੀ ਬਾਣੀ ਨੂੰ, ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਸਹਿਰੀ ਸੁਨਹਿਰੀ ਉਪਦੇਸ਼ ਨੂੰ ਸੁਣਨਾ, ਫਿਰ ਉੱਤੇ ਅਮਲ ਕਰਨਾ, ਉਹਨੂੰ ਮੰਨਣਾ, ਉਹਨੂੰ ਜੀਵਨ ਦੇ ਅੰਦਰ ਧਾਰਨ ਕਰਨਾ, ਫਿਰ ਗੁਰੂ ਸਾਹਿਬ ਕਹਿੰਦੇ ਨੇ ਕਿ ਐਸੀ ਰਹਿਮਤ ਹੋ ਜਾਏਗੀ ਸਿੱਖਾ, ਫਿਰ ਤੇਰੇ ਅੰਦਰ ਹੀ ਤੀਰਥ ਬਣ ਜਾਏਗਾ, ਅੰਤਰਗਤ ਤੀਰਥ ਮਲ ਨਾਓ। ਅਤੇ ਸਾਹਿਬ ਕਹਿੰਦੇ ਨੇ ਫਿਰ ਮਲ ਮਲ ਕੇ ਨਹਾ, ਆਪਣੀ ਸਾਰੀ ਮੈਲ ਜਿਹੜੀ ਹੈ ਵਿਕਾਰਾਂ ਦੀ ਉਹ ਲਾਹ ਦੇ, ਜਦੋਂ ਤੇਰੇ ਅੰਦਰ ਐਸੀ ਗੁਰੂ ਪਰਮੇਸ਼ਰ ਦੇ ਦੁਆਰਾ ਐਸੀ ਬਿਰਤੀ ਆ ਜਾਏ। ਬਿਲਕੁਲ। ਅਤੇ ਸਾਹਿਬ ਅੱਗੇ ਕਿਰਪਾ ਕਰਦੇ ਨੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ, ਵੀ ਹਰੀ ਦਾ ਨਾਮ ਤੂੰ ਧਿਆਨ ਹੈ ਅਤੇ ਇਹ ਦਾਨ ਪਰਮੇਸ਼ਰ ਦੇ ਨਾਮ ਦਾ ਹੀ ਦਾਨ, ਇਹ ਦਾਨ ਗੁਰੂ ਸਿੱਖਾਂ ਨੂੰ ਸਿੱਖੀ ਦਾਨ, ਨਾਮ ਦਾ ਦਾਨ, ਵੀ ਜਿਹੜਾ ਸੁਨਹਿਰੀ ਉਪਦੇਸ਼ ਜਿਸ ਉਪਦੇਸ਼ ਦੇ ਨਾਲ ਤੇਰਾ ਜੀਵਨ ਬਣ ਗਿਆ, ਤੂੰ ਉਹੀ ਗੁਰੂ ਦੇ ਗਿਆਨ ਦਾ ਅੱਗੇ ਉਪਦੇਸ਼ ਕਰੇ। ਮੈਂ ਥੋੜ੍ਹਾ ਪੈਸਾ ਤੁਹਾਨੂੰ ਰੁਕਣਾ ਚਾਹਾਂਗਾ, ਤੁਸੀਂ ਦਾਨ ਦੀ ਗੱਲ ਕੀਤੀ ਹੈ, ਸਭਨਾ ਨੂੰ ਕਰ ਦਾਨ, ਗੁਰਬਾਣੀ ਦੇ ਜਾਂ ਸਿੱਖ ਪੰਥ 'ਤੇ ਜਦੋਂ ਗੱਲ ਚੱਲਦੀ ਹੈ, ਸਿੱਖ ਸਿਧਾਂਤਾਂ ਦੀ ਗੱਲ ਕਰਦੀ ਚੱਲਦੀ ਹੈ, ਕੀ ਇੱਥੇ ਦਾਨ ਦਾ ਕੰਸੈਪਟ ਹੈ? ਦਾਨ ਦਾ ਕੰਸੈਪਟ ਵੀਰ ਜੀ ਇਸ ਤਰ੍ਹਾਂ, ਜਿਵੇਂ ਦਾਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਰਦੇ ਨੇ, ਉਹਨਾਂ ਦੇ ਚਰਨਾਂ ਦੇ ਅੰਦਰ ਦੀਨ ਦੁਖੀ ਆਏ, ਉਹਨਾਂ ਨੇ ਦਾਨ ਕੀ ਕੀਤਾ, ਆਪਣੇ ਆਪ ਨੂੰ ਹੀ ਕੁਰਬਾਨ ਕਰ ਦਿੱਤਾ, ਵੀ ਇੰਨੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਏ, ਵੀ ਦੁਖੀ ਵੇਖ ਕੇ, ਦੀਨਾਂ ਨੂੰ ਵੇਖ ਕੇ ਆਪਣੇ ਆਪ ਨੂੰ ਹੀ ਕੁਰਬਾਨ ਕਰ ਦਿੱਤਾ, ਇਹ ਦਾਨ ਹੈ। ਸਤਿਗੁਰ ਕਹਿ ਰਹੇ ਨੇ ਵੀ ਤੂੰ ਦਾਨ ਸਿੱਖਾ ਤੂੰ ਦਾਨ ਕਰਨਾ ਹੈ, ਪਰ ਇਸ ਤਰ੍ਹਾਂ ਦਾ ਦਾਨ ਕਰ, ਹਰੀ ਦੇ ਨਾਮ ਨੂੰ ਧਿਆ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਫਿਰ ਅੱਗੇ ਸਤਿਗੁਰੂ ਕਹਿੰਦੇ ਨੇ ਤੇਰੇ ਉੱਤੇ ਕਿਰਪਾ ਕੀ ਹੋਏਗੀ, ਸਤਿਗੁਰੂ ਕਹਿੰਦੇ ਨੇ ਫਿਰ ਜਨਮ ਕਰਮ ਮਲ ਉਤਰੈ ਮਨ 'ਤੇ ਜਾਏ ਗੁਮਾਨ, ਫਿਰ ਤੇਰੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਮਨ ਦੇ ਉੱਤੇ ਮੈਲ ਲੱਗੀ ਨਾ, ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਂਦੇ ਨਾ ਗੁਰੂ ਕੀ ਬਾਣੀ ਦੇ ਅੰਦਰ ਉਹਨਾਂ ਤੀਰਥਾਂ ਦੀ ਵੀ ਗੱਲ, ਕਿਉਂਕਿ ਉਹ ਤੀਰਥਾਂ ਦੀ ਵੀ ਗੱਲ ਅਸੀਂ ਨਾਲ ਲੈ ਕੇ ਚੱਲਾਂਗੇ। ਬਿਲਕੁਲ। ਸਤਿਗੁਰੂ ਜੀ ਕਹਿੰਦੇ ਨੇ ਪਾਪ ਕਰੇ ਪੰਚਾਂ ਕੇ ਵਸਰੇ ਤੀਰਥ ਨਾਏ ਕਹੇ ਸਭ ਉਤਰੇ, ਗੁਰੂ ਸਾਹਿਬ ਕਹਿੰਦੇ ਨੇ ਜੀਵ ਪਾਪ ਕਰਦਾ ਅਤੇ ਕਹਿੰਦਾ ਕਿ ਮੈਂ ਹੁਣ ਤੀਰਥਾਂ ਦੇ ਉੱਤੇ ਨਹਾਉਣ ਲੱਗਾ, ਨਹਾਉਣ ਦੇ ਨਾਲ ਸਾਰੇ ਪਾਪ ਉਤਰ ਜਾਂਦੇ, ਪਰ ਸਾਹਿਬ ਕਹਿੰਦੇ ਨੇ ਜੇ ਇੱਥੇ ਵਸ ਕਰ ਜਾਂਦਾ ਚਲੋ ਅੱਗੋਂ ਵਾਸੇ ਪਾਪਾਂ ਤੋਂ ਤੋਬਾ ਕਰ ਜਾਂਦਾ ਤਾਂ ਬੜੀ ਚੰਗੀ ਗੱਲ ਸੀ, ਪਰ ਨਹੀਂ, ਬਹੁਰ ਕਮਾਏ ਹੋਏ ਨਿਸੰਗ, ਕਹਿੰਦੇ ਹੁਣ ਉਹਨੇ ਸ਼ੰਕਾ ਹੀ ਲਾ ਦਿੱਤਾ ਵੀ ਚਲੋ ਪਾਪ ਕਰ ਲਾਂਗੇ ਅਤੇ ਫਿਰ ਨਹਾ ਲਵਾਂਗੇ ਸਾਰੇ ਉਤਰ ਜਾਂਦੇ, ਜਮਪੁਰ ਬੱਧੇ ਖਰੇ ਕਲੰਗ, ਪਰ ਸਤਿਗੁਰੂ ਕਹਿੰਦੇ ਨੇ ਨਹੀਂ, ਐਵੇਂ ਤੂੰ ਬਖਸ਼ਿਆ ਨਹੀਂ ਜਾਏਗਾ, ਐਵੇਂ ਤੈਨੂੰ ਜਮਪੁਰੀ ਦੇ ਅੰਦਰ ਬੰਨ੍ਹ ਕੇ ਪਹੁੰਚਾਇਆ ਜਾਵੇਗਾ। ਭਾਵ ਕਿ ਗੁਰੂ ਸਤਿਗੁਰੂ ਕਹਿੰਦੇ ਨੇ ਵੀ ਤੀਰਥਾਂ ਦੇ ਉੱਤੇ ਨਹਾਉਣਾ ਭਾਈ ਇਹ ਹੈ ਕਿ ਆਪਣੇ ਮਨ ਨੂੰ ਵਿਕਾਰਾਂ ਤੋਂ ਬਚਾ ਲਓ, ਪਾਪਾਂ ਤੋਂ ਮੰਦ ਕਰਮੀਆਂ ਤੋਂ ਬਚਾ ਲਓ, ਇਹ ਨਹਾਉਣਾ ਹੈ ਤੁਹਾਡਾ। ਪਰੰਤੂ ਅੱਜ ਅਸੀਂ ਦੇਖਦੇ ਹਾਂ ਤੀਰਥਾਂ ਦਾ ਕੰਸੈਪਟ ਕੁਝ ਹੋਰ ਲੈ ਬੈਠੇ ਹਾਂ, ਵੱਖ ਵੱਖ ਸਥਾਨਾਂ 'ਤੇ ਜਾ ਕੇ ਦਰਸ਼ਨ ਕਰਨੇ ਨੇ, ਪਰੰਤੂ ਗੁਰਬਾਣੀ ਕੀ ਕਹਿੰਦੀ ਹੈ ਤੀਰਥਾਂ ਬਾਰੇ ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਗੁਰੂ ਦਾ ਸੁਨਹਿਰੀ ਉਪਦੇਸ਼ ਵੇਖੋ ਆਪਾਂ ਸਾਂਝਾ ਕਰ ਹੀ ਰਹੇ ਹਾਂ ਕਿ ਸਤਿਗੁਰੂ ਜੀ ਇਸ ਸੰਬੰਧ ਦੇ ਅੰਦਰ ਇਹੋ ਕਿਰਪਾ ਕਰਕੇ ਸਾਨੂੰ ਸਮਝਾ ਰਹੇ ਨੇ ਵੀ ਇਹ ਜਦੋਂ ਤੂੰ ਇਹੋ ਜਿਹੇ ਤੀਰਥ ਉੱਤੇ ਇਸ਼ਨਾਨ ਕਰੇਗਾ ਫਿਰ ਜਨਮ ਕਰਮ ਮਲ ਉਤਰੈ ਮਨ 'ਤੇ ਜਾਏ ਗੁਮਾਨ, ਵੀ ਤੇਰਾ ਹੰਕਾਰ ਚਲਾ ਜਾਏਗਾ। ਤਾਂ ਉਵੇਂ ਕੀ ਹੁੰਦਾ ਵੀ ਉਸ ਤਰੀਕੇ ਦੇ ਨਾਲ ਤੀਰਥ ਉੱਤੇ ਇਸ਼ਨਾਨ ਕੀਤਾ ਹੋਰ ਹੰਕਾਰ ਹੋ ਗਿਆ ਵੀ ਮੇਰੇ ਵਰਗਾ ਤਾਂ ਧਰਮੀ ਕੋਈ ਨਹੀਂ, ਮਨ ਦੇ ਅੰਦਰ ਅਸੀਂ ਇਹ ਵਹਿਮ ਪਾ ਲਿਆ। ਬਿਲਕੁਲ ਜੀ, ਮਨ ਦੇ ਅੰਦਰ ਇਹ ਵਹਿਮ ਪਾ ਲਿਆ ਵੀ ਜਿਵੇਂ ਜਿਵੇਂ ਨਹਾਤੀ ਗਏ, ਤਾਂ ਹੀ ਸਾਹਿਬ ਜੀ ਨੇ ਆਖਿਆ ਨਾ ਵੀ ਇੱਕ ਪੌਲਥੀ ਨਹਾਤਿਆਂ ਦੋਏ ਪਾ ਚੜੀ ਸੋਰ, ਵੀ ਇਸ ਤਰੀਕੇ ਦੇ ਨਾਲ ਅੱਗੋਂ ਵੀ ਜਿਹੜੇ ਜਿਹੜੇ ਇਸ ਪ੍ਰਪਾਟੀ ਉੱਤੇ ਨਹੀਂ ਤੁਰੇ ਉਹਨਾਂ ਦੀਨ ਦੁਖੀਆਂ ਨੂੰ ਵੀ ਦੁਖੀ ਕਰਨਾ ਵੀ ਤੁਸੀਂ ਤਾਂ ਅਣਧਰਮੀ ਜੇ, ਤੁਹਾਡੇ ਅੰਦਰ ਤਾਂ ਧਰਮ ਨਹੀਂ, ਹੋਰ ਚੜਾ ਕੇ ਆ ਗਏ। ਅਤੇ ਸਤਿਗੁਰੂ ਇਹ ਕਿਰਪਾ ਕਰਦੇ ਨੇ ਕਹਿੰਦੇ ਨੇ ਜੇ ਗੁਰਮਤਿ ਦੇ ਗੁਰੂ ਦੇ ਗਿਆਨ ਦੇ ਤੀਰਥ ਦੇ ਉੱਤੇ ਨਹਾਵੇਂਗਾ ਫਿਰ ਜਨਮ ਕਰਮ ਮਲ ਉਤਰੈ ਮਨ 'ਤੇ ਜਾਏ ਗੁਮਾਨ। ਸੱਚਮੁੱਚ ਭਾਈ ਸਾਹਿਬ ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਅੱਜ ਦੇ ਸ਼ਬਦ ਦੀ ਇੱਕ ਇੱਕ ਪੰਕਤੀ ਦੇ ਵਿਚਾਰ ਖੋਲ੍ਹ ਕੇ ਸਾਡੇ ਸੰਗਤਾਂ ਸਾਹਮਣੇ ਰੱਖ ਰਹੇ ਹੋ।
ਛੋਟੀ ਇੱਥੇ ਬ੍ਰੇਕ ਲਵਾਂਗੇ। ਬ੍ਰੇਕ ਤੋਂ ਫਿਰ ਅਸੀਂ ਹਾਜ਼ਰ ਹੋਵਾਂਗੇ ਇਸ ਵਿਸ਼ੇ ਨੂੰ ਕੰਟੀਨਿਊ ਕਰਨ ਵਾਸਤੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਾਣਾ ਕਿਤੇ ਨਹੀਂ ਅਕਾਲ ਚੈਨਲ 'ਤੇ ਬੜਾ ਹੀ ਨਿਵੇਕਲਾ ਪ੍ਰੋਗਰਾਮ ਅੱਜ ਸੰਗਰਾਂਦ ਦੇ ਇਸ ਪਵਿੱਤਰ ਦਿਹਾੜੇ ਨੂੰ ਸੰਬੰਧ ਵਿੱਚ ਤੁਹਾਡੇ ਰੂਬਰੂ ਕੀਤਾ ਜਾ ਰਿਹਾ। ਮਾਘ ਬਜਨ ਸੰਘ ਸਾਧੂਆਂ ਧੂੜੀ ਘਰ ਇਸ਼ਨਾਨ। ਅੱਜ ਦੇ ਦੇਸੀ ਮਹੀਨੇ ਮੁਤਾਬਕ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਸ਼ਬਦ ਦੇ ਰਾਹੀਂ ਕਿਵੇਂ ਸਮਝਾਉਣਾ ਕੀਤਾ ਹੈ। ਸਾਡੇ ਅਤੀ ਸਤਿਕਾਰਯੋਗ ਸਿੱਖ ਪੰਥ ਦੇ ਮਹਾਨ ਸਿੱਖ ਚਿੰਤਕ ਭਾਈ ਸਾਹਿਬ ਭਾਈ ਤਰਲੋਕ ਸਿੰਘ ਨਲਵੀ ਇੱਕ ਇੱਕ ਪੰਕਤੀ ਦੀ ਵਿਚਾਰ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਰਹੇ ਨੇ। ਇਸ ਛੋਟੀ ਬ੍ਰੇਕ ਤੋਂ ਬਾਅਦ ਅਸੀਂ ਫਿਰ ਹਾਜ਼ਰ ਹੋਵਾਂਗੇ, ਇਸ ਪ੍ਰੋਗਰਾਮ ਨੂੰ ਕੰਟੀਨਿਊ ਕਰਾਂਗੇ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ। ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਸਾਡੇ ਅਤੀ ਸਤਿਕਾਰਯੋਗ ਸਿੱਖ ਪੰਥ ਦੇ ਮਹਾਨ ਸਿੱਖ ਚਿੰਤਕ ਭਾਈ ਸਾਹਿਬ ਭਾਈ ਤਰਲੋਕ ਸਿੰਘ ਨਲਵੀ, ਉਹਨਾਂ ਨੇ ਮਾਘ ਮੱਝਣ ਦੀ ਜੇਕਰ ਵਿਚਾਰ ਚੱਲ ਰਹੀ ਸੀ ਅਤੇ ਉਹਨਾਂ ਨੇ ਇੱਕ ਇੱਕ ਪੰਕਤੀ ਨੂੰ ਇੱਕ ਇੱਕ ਸ਼ਬਦ ਨੂੰ ਖੋਲ੍ਹ ਕੇ ਸਾਡੇ ਰੂਬਰੂ ਕੀਤਾ ਹੈ। ਸੱਚਮੁੱਚ ਬੜਾ ਕੁਝ ਗੁਰੂ ਅਰਜਨ ਪਾਤਸ਼ਾਹ ਸਮਝਾਉਣ ਦਾ ਯਤਨ ਕੀਤਾ ਹੈ, ਪਰੰਤੂ ਅਸੀਂ ਅਜੇ ਤੱਕ ਅਵੇਸਲੇ ਹਾਂ। ਸ਼ਬਦ ਦੀਆਂ ਪੰਕਤੀਆਂ ਨੂੰ ਆਪਣੇ ਦਿਲ ਵਿੱਚੋਂ ਆਪਣੇ ਹਿਰਦੇ ਵਿੱਚੋਂ ਨਹੀਂ ਸਮਝ ਸਕੇ। ਗੁਰੂ ਕਿਰਪਾ ਕਰੇ, ਅਸੀਂ ਗੁਰਬਾਣੀ ਜਿੱਥੇ ਪੜ੍ਹਦੇ ਹਾਂ ਸੁਣਦੇ ਹਾਂ ਗੁਰਬਾਣੀ ਨੂੰ ਵਿਚਾਰੀਏ, ਕਿਉਂਕਿ ਸਤਿਗੁਰੂ ਪਾਤਸ਼ਾਹ ਦਾ ਬੜਾ ਪਿਆਰਾ ਬਚਨ ਹੈ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿੱਠੈ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ। ਜਦ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਹਿਰਦੇ ਵਿੱਚ ਗੁਰ ਸ਼ਬਦ ਦੀ ਵਿਚਾਰ ਦੀ ਗੱਲ ਨਹੀਂ ਆਵੇਗੀ, ਸਾਨੂੰ ਗੁਰਬਾਣੀ ਦੀ ਅਹਿਮੀਅਤ ਅਤੇ ਆਪਣੇ ਮਨੁੱਖਾ ਦੇਹੀ ਦੀ ਅਹਿਮੀਅਤ ਬਾਰੇ ਪਤਾ ਨਹੀਂ ਲੱਗੇਗਾ। ਆਓ ਇਸ ਮਹੀਨੇ ਦੀ ਵਿਚਾਰ ਨੂੰ ਨਿਰੰਤਰ ਜਾਰੀ ਰੱਖੀਏ। ਭਾਈ ਸਾਹਿਬ, ਬ੍ਰੇਕ 'ਤੇ ਜਾਂਦੇ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਮਾਘ ਮੱਝਣ ਸੰਘ ਸਾਧੂਆਂ, ਜੋ ਪੂਰਾ ਸ਼ਬਦ ਅੱਜ ਦੇ ਸੰਗਰਾਂਦ ਵਾਲੇ ਦਿਨ ਗੁਰੂ ਅਰਜਨ ਪਾਤਸ਼ਾਹ ਸਾਨੂੰ ਸਾਡੀ ਝੋਲੀ ਪਾਇਆ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ, ਅੱਗੇ ਸ਼ਬਦ ਸਾਨੂੰ ਕੀ ਸੁਨੇਹਾ ਦੇ ਰਹੇ? ਸਤਿਗੁਰੂ ਜੀ ਅੱਗੇ ਗੁਰਬਾਣੀ ਦੀਆਂ ਪੰਕਤੀਆਂ ਦੇ ਅੰਦਰ ਹੁਕਮ ਕਰਦੇ ਨੇ ਕਿ ਇਹ ਸਿੱਖਾ ਤੇਰੇ ਜਨਮਾਂ ਜਨਮਾਂਤਰਾਂ ਦੀ ਮਹਿਲ ਉਤਰ ਜਾਏਗੀ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਕਾਮ ਕ੍ਰੋਧ, ਅਤੇ ਸਤਿਗੁਰੂ ਜੀ ਨੇ ਗੁਰੂ ਦੀ ਬਾਣੀ ਦੇ ਅੰਦਰ ਆਖਿਆ, ਕਾਮ ਕ੍ਰੋਧ ਕਾਇਆ ਕੋ ਗੱਲ ਹੈ ਜਿਉਂ ਕੰਚਨ ਸੁਹਾਗਾ ਟਲ ਹੈ। ਕਹਿੰਦੇ ਨੇ ਕਿ ਕਾਮ ਅਤੇ ਕ੍ਰੋਧ ਦੋ ਇਹਦੇ ਅੰਦਰ ਅਵਗੁਣ ਨੇ ਜੀਵ ਦੇ ਅੰਦਰ, ਜਿਹੜੇ ਕਾਇਆ ਨੂੰ ਇਸ ਤਰ੍ਹਾਂ ਗਾਲ ਦਿੰਦੇ ਨੇ ਜਿਵੇਂ ਸੋਨੇ ਦੇ ਅੰਦਰ ਸੁਹਾਗਾ ਪੈ ਜਾਵੇ ਅਤੇ ਉਹ ਗਲ ਜਾਂਦਾ ਹੈ ਜੀ। ਅਤੇ ਗੁਰੂ ਸਤਿਗੁਰੂ ਜੀ ਮਿਹਰ ਕਰਦੇ ਨੇ, ਕਹਿੰਦੇ ਨੇ ਕਿ ਕਰ ਜੇਕਰ ਤੂੰ ਗੁਰੂ ਦੇ ਸੁਨਹਿਰੀ ਉਪਦੇਸ਼ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰੇਗਾ, ਉਹਦੇ ਗਿਆਨ ਦੇ ਮੁਤਾਬਕ ਤੈਨੂੰ ਜੀਵਨ ਨੂੰ ਜੋਏਗਾ, ਫਿਰ ਗੁਰੂ ਸਾਹਿਬ ਕਹਿੰਦੇ ਨੇ ਦੋ ਵਿਕਾਰ ਅਤੇ ਬਿਨਸੈ ਲੋਭ ਸੁਆਨ, ਜਿਹਦੇ ਬਾਰੇ ਗੁਰੂ ਸਾਹਿਬ ਜੀ ਨੇ ਗੁਰੂ ਕੀ ਬਾਣੀ ਦੇ ਅੰਦਰ ਸਮਝਾਉਣਾ ਕੀਤਾ ਹੈ। ਜਿਉਂ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਪੱਖ ਅਪੱਖ ਸਭ ਕਾਏ। ਅਤੇ ਸਤਿਗੁਰੂ ਜੀ ਨੇ ਇੱਥੋਂ ਤੱਕ ਕਿਰਪਾ ਕਰ ਦਿੱਤੀ, ਲੋਭੀ ਕਾ ਵੇਸਾ ਨਾ ਕੀਜੈ ਜੇ ਕਾ ਪਾਰ ਵਸਾਇਆ, ਵੀ ਉਹਦੇ ਉੱਤੇ ਭਰੋਸਾ ਨਹੀਂ ਹੈ, ਉਹ ਪਤਾ ਨਹੀਂ ਕਿੰਨਾ ਥਿੜਕ ਜਾਏਗਾ, ਕਿੰਨਾ ਡੂੰਘਾ ਚਲਾ ਜਾਏਗਾ, ਕਿੰਨਾ ਨੀਵਾਂ ਚਲਾ ਜਾਏਗਾ, ਉਹਦੇ ਉੱਤੇ ਬਿਲਕੁਲ ਰੱਤਾ ਵੀ ਇਤਬਾਰ ਨਹੀਂ ਕਰਨਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਜੇਕਰ ਇਹ ਸਿੱਖਾ ਤੂੰ ਗੁਰੂ ਦੇ ਗਿਆਨ ਨੂੰ ਧਾਰਨ ਕਰੇਗਾ, ਨਾ ਤੈਨੂੰ ਕਾਮ ਅਤੇ ਕ੍ਰੋਧ ਦੇ ਨਾਲ ਮੋਹ ਹੋਵੇਗਾ, ਅਤੇ ਤੇਰਾ ਅੰਦਰ ਦਾ ਜਿਹੜਾ ਲੋਭ ਰੂਪੀ ਕੁੱਤਾ ਹੈ ਉਹ ਵੀ ਸ਼ਾਂਤ ਹੋ ਜਾਵੇਗਾ। ਸਤਿਗੁਰੂ ਅੱਗੇ ਕਿਰਪਾ ਕਰਦੇ ਨੇ, ਫਿਰ ਜਦੋਂ ਇੱਕ ਲੜੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਬਚਨਾਂ ਨੂੰ ਪਰੋਤਾ ਹੈ, ਜਿਵੇਂ ਸਟੈਪ ਬਾਏ ਸਟੈਪ ਇੱਕ ਮਹਿਲ ਦੇ ਉੱਤੇ ਚੜ੍ਹਨ ਵਾਸਤੇ ਆਪਾਂ ਪੌੜੀ ਯੂਜ ਕਰਨੇ ਹਾਂ, ਉਹਦਾ ਇੱਕ ਇੱਕ ਡੰਡਾ ਹੈ, ਅਤੇ ਉਵੇਂ ਸਤਿਗੁਰੂ ਅੱਗੇ ਕਿਰਪਾ ਕਰਦੇ ਨੇ, ਫਿਰ ਜਦੋਂ ਤੂੰ ਇਸ ਤਰ੍ਹਾਂ ਦਾ ਜੀਵਨ ਬਣਾਏਗਾ ਗੁਰੂ ਦੀ ਬਾਣੀ ਦੇ ਮੁਤਾਬਕ, ਗੁਰੂ ਦੇ ਗਿਆਨ ਮੁਤਾਬਕ, ਫਿਰ ਸਾਹਿਬ ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਸਤ ਕਰੇ ਜਹਾਨ, ਵੀ ਤੂੰ ਸੋਹਣੇ ਪ੍ਰਭੂ ਦੇ ਸੋਹਣੇ ਮਾਰਗ ਦੇ ਉੱਤੇ ਜਦੋਂ ਚੱਲੇਗਾ ਤੂੰ, ਫਿਰ ਸਾਰੇ ਜੀਵ ਤੇਰੀ ਵਡਿਆਈ ਕਰਨ ਦੇ, ਸਾਰੇ ਜੀਵ ਤੈਨੂੰ ਚੰਗਾ ਆਖਣ ਦੇ, ਸਾਰੇ ਜੀਵ ਤੈਨੂੰ ਉੱਤਮ ਕਹਿਣ ਦੇ। ਅਤੇ ਸਤਿਗੁਰੂ ਜੀ ਵੀਰ ਬਖਸ਼ਿਸ਼ ਕਰਦੇ ਨੇ ਗੁਰੂ ਕੀ ਬਾਣੀ ਦੇ ਅੰਦਰ, ਸੱਚੇ ਮਾਰਗ ਚੱਲਦਿਆਂ ਉਸਤ ਕਰੇ ਜਹਾਨ, ਵੀ ਸਾਰਾ ਸੰਸਾਰ ਤੇਰੀ ਵਡਿਆਈ ਦੇ ਅੰਦਰ ਜੁੜ ਜਾਏਗਾ। ਅਤੇ ਸਾਹਿਬ ਜੀ ਫਿਰ ਇਸ ਮਹੀਨੇ ਦੇ ਅੰਤ ਦੇ ਅੰਦਰ ਜਾ ਕੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਮਾਘ ਸੁੱਚੇ ਸੇ ਕਾਂਡੀਐ ਜਿਨ ਪੂਰਾ ਗੁਰੂ ਮਿਹਰਬਾਨ। ਗੁਰੂ ਸਾਹਿਬ ਜੀ ਫਿਰ ਅੱਗੇ ਕਿਰਪਾ ਕਰਦੇ ਨੇ, ਕਹਿੰਦੇ ਨੇ ਕਿ ਮਾਝ ਦੇ ਮਹੀਨੇ ਦੇ ਅੰਦਰ ਸੁੱਚੇ ਉਹ ਨੇ, ਗੁਰੂ ਸਾਹਿਬ ਉਹਨਾਂ ਨੂੰ ਕੱਢ ਲੈਂਦਾ, ਕਿਉਂਕਿ ਸਾਹਿਬ ਜੀ ਇਹ ਕਿਰਪਾ ਕਰਦੇ ਨੇ, ਗੁਰੂ ਦੀ ਬਾਣੀ ਅੰਦਰ ਸਮਝਾਉਂਦੇ ਨੇ, ਸੁੱਚੇ ਇਹ ਨਾ ਆਖੀਐਨ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇ ਹੀ ਨਾਨਕਾ
ਜਿਨ ਮਨ ਵਸਿਆ ਸੋਏ, ਜਿਨ ਦੇ ਜਿਸ ਮਨ ਦੇ ਅੰਦਰ ਉਸ ਪਰਮਾਤਮਾ ਦੀ ਵਿਚਾਰਧਾਰਾ ਵਸ ਗਈ ਹੈ, ਜਿਸ ਮਨ ਦੇ ਵਿੱਚ ਗੁਰੂ ਦਾ ਸੁਨਹਿਰੀ ਉਪਦੇਸ਼ ਵਸ ਗਿਆ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿਨਨੇ ਪਿੰਡਾ ਧੋਤਾ ਹੈ ਉਹ ਸੁੱਚਾ ਨਹੀਂ ਹੈ, ਉਹ ਬਾਹਰੀ ਤੌਰ 'ਤੇ ਸੁੱਚਾ ਹੋ ਗਿਆ, ਪਰ ਮਨ ਸੁੱਚਾ ਉਦੋਂ ਹੋਏਗਾ, ਕਿਉਂਕਿ ਸਾਹਿਬ ਜੀ ਦੀ ਬਾਣੀ ਅੰਦਰ ਆਪਾਂ ਬਚਨ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਵੀ ਜੇਕਰ ਬਾਹਰੋਂ ਸੁੱਚਮ ਰੱਖਣ ਦੇ ਨਾਲ ਮਨ ਦੇ ਵਿਚਾਰ ਜਿਹੜੇ ਉਹ ਸ਼ੁੱਧ ਨਹੀਂ ਹੋਣਦੇ। ਮਨ ਦੇ ਵਿਚਾਰ ਗੁਰੂ ਸਾਹਿਬ ਕਹਿੰਦੇ ਨੇ ਉਦੋਂ ਸ਼ੁੱਧ ਹੁੰਦੇ ਜਦੋਂ ਗੁਰੂ ਦੀ ਵਿਚਾਰਧਾਰਾ ਤੇਰੇ ਅੰਦਰ ਆ ਜਾਏਗੀ, ਅਤੇ ਗੁਰੂ ਸਾਹਿਬ ਫੈਸਲਾ ਕਰਦੇ ਨੇ, ਮਾਘ ਸੁੱਚੇ ਸੇ ਕਾਂਡੀਆਂ, ਉਹ ਮਾਘ ਦੇ ਮਹੀਨੇ ਦੇ ਅੰਦਰ ਇਸ ਮਨੁੱਖਾ ਰੂਪੀ ਜੀਵਨ ਦੇ ਅੰਦਰ ਉਹ ਜੀਵ ਸੁੱਚੇ ਹਨ ਜਿਨ੍ਹਾਂ ਉੱਤੇ ਪ੍ਰਭੂ ਦੀ ਮਿਹਰ ਹੈ, ਮਾਘ ਸੁੱਚੇ ਸੇ ਕਾਂਡੀਆਂ ਜਿਹਨੂੰ ਪੂਰਾ ਗੁਰੂ ਮਿਹਰਬਾਨ, ਜਿਹਦੇ ਉੱਤੇ ਗੁਰੂ ਮਿਹਰਬਾਨ ਹੋ ਜਾਵੇ, ਜਿਸ ਉੱਤੇ ਗੁਰੂ ਕਿਰਪਾ ਕਰ ਦੇਵੇ, ਅਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਫਿਰ ਗੁਰੂ ਕੀ ਬਾਣੀ ਅੰਦਰ ਕਰਮ ਮਿਲੈ ਆਖਣ ਸੱਚ ਨਾਓ, ਜਿਤ ਲੱਗ ਤਰਨਾ ਹੋਰ ਨਹੀਂ ਥਾਓ, ਜੇ ਕੋ ਡੁੱਬੈ ਫਿਰ ਹੋਵੈ ਸਾਰ, ਨਾਨਕ ਸੱਚ ਸਰਬਦਤਾਰ। ਗੁਰੂ ਸਾਹਿਬ ਕਹਿੰਦੇ ਨੇ ਕਿ ਹੇ ਵਾਹਿਗੁਰੂ, ਜੇ ਤੇਰੀ ਕਿਰਪਾ ਹੋ ਜਾਵੇ, ਜੇ ਤੇਰੀ ਮਿਹਰਾਮਤ ਹੋ ਜਾਵੇ, ਜੇ ਤੇਰੀ ਬਖਸ਼ਿਸ਼ ਹੋ ਜਾਵੇ, ਅਤੇ ਮੈਂ ਤੇਰੇ ਨਾਮ ਦੇ ਨਾਲ ਜੁੜ ਜਾਵਾਂ। ਕਿਉਂਕਿ ਸਾਹਿਬ ਕਹਿੰਦੇ ਨੇ ਜੇ ਪੂਰਾ ਗੁਰੂ ਮਿਹਰਬਾਨ, ਜਿਹਦੇ ਉੱਤੇ ਗੁਰੂ ਮਿਹਰਬਾਨ ਹੋਏਗਾ, ਜਿਹਦੇ ਉੱਤੇ ਗੁਰੂ ਕਿਰਪਾ ਕਰੇਗਾ, ਉਹੀ ਇਹ ਬਖਸ਼ਿਸ਼ ਨੂੰ ਪ੍ਰਾਪਤ ਕਰ ਪਾਏਗਾ। ਮੈਂ ਥੋੜ੍ਹਾ ਇੱਥੇ ਰੁਕਣਾ ਚਾਹਾਂਗਾ ਭਾਈ, ਤੁਸੀਂ ਗੱਲ ਕੀਤੀ ਹੈ ਪੂਰਾ ਗੁਰੂ ਮਿਹਰਬਾਨ, ਪੂਰਾ ਗੁਰੂ ਗੁਰਬਾਣੀ 'ਚ ਬੜਾ ਵੱਡਾ ਇੱਕ ਕੰਸੈਪਟ ਹੈ ਗੁਰੂ ਦਾ। ਇਹ ਵੀ ਕਿਹਾ ਜਾਂਦਾ ਕਿ ਜਦੋਂ ਤੱਕ ਇਨਸਾਨ ਦੇ ਕੋਲ ਹਿਰਦੇ ਵਿੱਚ ਗੁਰੂ ਦਾ ਵਾਸਾ ਨਹੀਂ, ਤਾਂ ਉਸ ਇਨਸਾਨ ਦੀ ਇਸ ਦੁਨੀਆ ਦੇ ਵਿੱਚ ਕੋਈ ਬੁੱਕਤ ਨਹੀਂ, ਜਾਂ ਜੋ ਮਨੁੱਖਾਂ ਦੇ ਲੈ ਕੇ ਜੋ ਇੱਥੇ ਟਾਰਗੇਟ ਆਇਆ ਸੀਗਾ, ਇਸ ਧਰਤੀ ਮੈਂ ਤੇਰੀ ਸਿੱਖਦਾਰੀ, ਜਾਂ ਭਾਈ ਪ੍ਰਾਪਤ ਮਾਨੁਕ ਦੇ ਹੋ ਰਹੀ ਆ, ਗੋਬਿੰਦ ਮਿਲਣ ਕੀ ਤੇਰੀ ਬਰੀ ਆ, ਇਹਦੇ ਪਿੱਛੇ ਗੁਰੂ ਦਾ ਬੜਾ ਵੱਡਾ ਇੱਕ ਰੋਲ ਹੈ ਮਨੁੱਖਾਂ ਜ਼ਿੰਦਗੀ ਦੇ ਵਿੱਚ। ਹਾਂਜੀ ਹਾਂਜੀ, ਗੁਰੂ ਦਾ ਬੜਾ ਵੱਡਾ ਰੋਲ ਹੈ, ਅਤੇ ਸਤਿਗੁਰੂ ਜੀ ਇਹ ਕਿਰਪਾ ਕਰਦੇ ਨੇ ਵੀ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਉਹਦੇ ਵੀ ਗੁਰੂ ਪੂਰਾ ਮਿਹਰਬਾਨ, ਕਿਉਂਕਿ ਸਾਹਿਬ ਦੇ ਬਾਰੇ ਗੁਰੂ ਪਰਮੇਸ਼ਰ ਦੇ ਬਾਰੇ ਤਾਂ ਹੀ ਉਹ ਗੁਰੂ ਦੀ ਬਾਣੀ ਅੰਦਰ ਆਪਾਂ ਪੜ੍ਹਦੇ ਹਾਂ ਵੀ ਉਹ ਮਿਹਰਬਾਨ ਹੈ, ਉਹ ਸਦਾ ਕਿਰਪਾ ਕਰਦਾ। ਫਿਰ ਅਸੀਂ ਆਪਣੇ ਹਿਰਦੇ ਰੂਪੀ ਪਾਤਰ ਨੂੰ, ਕਿਉਂਕਿ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਵੀ ਉਹਦੇ ਭਾਂਡੇ ਕਸ਼ ਨਾ ਸਮਾਏ, ਜੇ ਅਸੀਂ ਭਾਂਡਾ ਹੀ ਗੁਰੂ ਦੀ ਹਜ਼ੂਰੀ ਅੰਦਰ, ਕਿਉਂਕਿ ਸਾਡੇ ਮੌਜੂਦਾ ਗੁਰੂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ, ਜੇ ਅਸੀਂ ਉਹਨਾਂ ਦੀ ਹਜ਼ੂਰੀ ਅੰਦਰ ਚਲੇ ਗਏ ਹਾਂ, ਹਿਰਦੇ ਰੂਪੀ ਪਾਤਰ ਨੂੰ ਸਿੱਧਾ ਕਰਾਂਗੇ, ਕਿਉਂਕਿ ਉਹ ਜਿਹੜਾ ਭਾਂਡਾ ਪੁੱਠਾ ਉਹਦੇ ਵਿੱਚ ਕੁਝ ਨਹੀਂ ਸਮਾਏਗਾ। ਜਦੋਂ ਸਤਿਗੁਰੂ ਜਿਹੜੀ ਮਤ, ਕਿਉਂਕਿ ਆਪਣੀ ਮਤ ਤਿਆਗ ਕੇ, ਤਾਂ ਹੀ ਸਾਹਿਬ ਨੇ ਆਖਣਾ ਗੁਰੂ ਕੀ ਮਤ ਤੂੰ ਲਏ ਇਹ ਆਣੇ, ਵੀ ਇਹ ਅਣਜਾਣ ਜੀਵ ਤੂੰ ਗੁਰੂ ਦੀ ਮਤ ਲੈ ਲਾ, ਵੀ ਗੁਰੂ ਦੀ ਵਿਚਾਰਧਾਰਾ ਦੇ ਮੁਤਾਬਕ ਆਪਣੇ ਜੀਵਨ ਨੂੰ ਬਣਾ ਲਾ। ਵੀ ਇੱਥੇ ਸਤਿਗੁਰ ਨੇ ਤਾਂ ਹੀ ਆਪਾਂ ਬਚਨ ਸਾਂਝਾ ਕੀਤੇ ਵੀ ਸੁਣਿਆ ਵੀ ਪਹਿਲਾਂ ਗੁਰੂ ਦੇ ਸੰਘ ਅੰਦਰ ਜਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਸ਼ਰਨ ਅੰਦਰ ਜਾ, ਗੁਰੂ ਸਾਹਿਬ ਦੀ ਹਜ਼ੂਰੀ ਅੰਦਰ ਪਹੁੰਚ, ਉੱਥੇ ਗੁਰੂ ਦੀ ਵਿਚਾਰ ਨੂੰ ਸੁਣ, ਸੁਣ ਕੇ ਫਿਰ ਉਹਦੇ ਉੱਤੇ ਅਮਲ ਕਰ, ਉਹਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰ। ਸੁਣ ਕੇ ਇਹ ਨਹੀਂ ਵੀ ਇਸ ਕੰਨ ਤੋਂ ਸੁਣ ਕੇ ਇਧਰੋਂ ਕੱਢ ਦੇ, ਜਾਂ ਇਸ ਕੰਨ ਤੋਂ ਸੁਣਨ ਦੀ ਕੋਸ਼ਿਸ਼ ਨਾ ਕਰ। ਇਸ ਵਾਸਤੇ ਤੂੰ ਹਮੇਸ਼ਾ ਹੀ ਅਗਰਸਿੱਤ ਰਹਿ, ਇਸ ਵਾਸਤੇ ਤੂੰ ਸਦਾ ਹੀ ਤਤਪਰ ਰਹਿ, ਇਸ ਵਾਸਤੇ ਤੂੰ ਸਦਾ ਹੀ ਤਿਆਰ ਰਹਿ, ਕਿਉਂਕਿ ਮੇਰੇ ਜੀਵਨ ਦਾ ਮਨੋਰਥ ਮੇਰੇ ਗੁਰੂ ਦੇ ਚਰਨਾਂ ਅੰਦਰ ਜਾ ਕੇ ਤਾਂ ਹੀ ਪੂਰਾ ਹੋਵੇਗਾ, ਨਹੀਂ ਤਾਂ ਸਾਹਿਬ ਜੀ ਕਹਿੰਦੇ ਨੇ ਵੀ ਆਇਆ ਗਿਆ ਮੂਹਾ ਨਾਉ ਪਿੱਛੇ ਪੱਤਰ ਸੱਦਿਓ, ਕਹੋ ਜੀਵਨ ਦਾ ਕੋਈ ਮਨੋਰਥ ਨਹੀਂ। ਜਿੰਨਾ ਚਿਰ ਆਪਾਂ ਕਿ ਉਹ ਸਹੀ ਤਰੀਕੇ ਨਾਲ ਜੇ ਜੀਵਨ ਦਾ ਸਲੀਕਾ ਸਾਨੂੰ ਜੀਣਾ ਨਹੀਂ ਆਉਂਦਾ, ਗੁਰੂ ਦੇ ਮੁਤਾਬਕ ਜੇ ਅਸੀਂ ਨਹੀਂ ਜਾਉਂਦੇ, ਤਾਂ ਫਿਰ ਇਸ ਜੀਵਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰੰਤੂ ਇੱਕ ਜਿੱਥੇ ਅਸੀਂ ਆਏ ਸੰਸਾਰ 'ਚ ਮਨੁੱਖਾਂ ਦੀ ਸਾਨੂੰ ਮਿਲੀ ਹੈ, ਇਹਦਾ ਕੋਈ ਨਾ ਕੋਈ ਟਾਰਗੇਟ ਹੈ, ਅਸੀਂ ਕੋਈ ਨਾ ਕੋਈ ਸੰਸਾਰ 'ਚੋਂ ਅਚੀਵ ਕਰਕੇ ਜਾਣਾ, ਕਿਉਂਕਿ ਕੱਲ੍ਹ ਉਸ ਮਾਲਕ ਦੇ ਦਰ 'ਤੇ ਜਾਣਾ, ਮਾਲਕ ਦੇ ਸਾਹਮਣੇ ਪੇਸ਼ ਆਉਣਾ, ਇਸ ਮਨੁੱਖਾਂ ਦੇ ਇਹਦਾ ਕੋਈ ਨਾ ਕੋਈ ਲਾਭ ਲੈ ਕੇ ਜਾਈਏ। ਹਾਂਜੀ ਹਾਂ ਬਿਲਕੁਲ ਜੀ ਬਿਲਕੁਲ, ਸਤਿਗੁਰੂ ਨੇ ਮਨੋਰਥ ਦਰਸਾਇਆ ਵੀ ਤੈਨੂੰ ਬੜੀ ਵੱਡੀ ਕਿਸਮਤ ਦੇ ਨਾਲ ਇਹ ਬਖਸ਼ਿਸ਼ ਪ੍ਰਾਪਤ ਹੋਈ ਹੈ, ਅਤੇ ਤੂੰ ਪਰਮੇਸ਼ਰ ਦੀ ਭਗਤੀ ਕਰਕੇ ਇਹਨੂੰ ਬਿਲਕੁਲ ਸਾਰਥਕ ਬਣਾ ਲਾ, ਆਪਣੇ ਜੀਵਨ ਦੇ ਮਨੋਰਥ ਦੇ ਅੰਦਰ ਬਿਲਕੁਲ ਸਕਸੈਸ ਹੋ ਜਾ, ਕਾਮਯਾਬ ਹੋ ਕੇ ਇਸ ਧਰਤੀ ਦੇ ਉੱਤੋਂ ਜਾ, ਅਤੇ ਉਹ ਫਿਰ ਗੁਰੂ ਦੀ ਹਜ਼ੂਰੀ ਅੰਦਰ ਆ ਕੇ ਗੁਰੂ ਦੇ ਉਪਦੇਸ਼ ਨੂੰ ਲੈ ਕੇ, ਗੁਰੂ ਦੇ ਉਪਦੇਸ਼ ਨੂੰ ਜੀਵਨ ਦੇ ਅੰਦਰ ਧਾਰਨ ਕਰਕੇ ਹੀ ਇਹ ਜੀਵਨ ਮਨੋਰਥ ਜਿਹੜਾ ਇਹ ਸੰਪੂਰਨ ਹੋ ਸਕਦਾ ਹੈ। ਅਤੇ ਸਾਹਿਬ ਸਹੀ ਹੈ ਸੱਚਮੁੱਚ, ਸਾਹਿਬ ਇਹ ਕਿਰਪਾ ਕਰ ਰਹੇ ਨੇ ਕਿ ਇੱਕ ਮਹੀਨੇ ਦੇ ਅੰਦਰ ਇਸ ਮਨੁੱਖਾ ਜੀਵਨ ਦੇ ਅੰਦਰ ਸੁੱਚੇ ਉਹ ਨੇ, ਕਿਉਂਕਿ ਪਵਿੱਤਰ ਨੂੰ ਉੱਥੇ ਪਰਮਾਤਮਾ ਆਪ ਪਾਕ ਪਵਿੱਤਰ ਹੈ, ਅਤੇ ਪਵਿੱਤਰ ਨੂੰ ਹੀ ਉਹਦੀ ਹਜ਼ੂਰੀ ਅੰਦਰ ਥਾਂ ਮਿਲਣੀ ਹੈ। ਅਤੇ ਇਸ ਮਹੀਨੇ ਦੇ ਵਿਚਾਰ ਦੇ ਨਾਲ ਨਾਲ ਜਿਹੜਾ ਇੱਕ ਇਤਿਹਾਸਿਕ ਪੱਖ ਹੈ, ਜਿਹੜਾ ਸਾਡਾ ਮੁਕਤਸਰ ਦੀ ਪਵਿੱਤਰ ਜਿਹੜੀ ਪਾਵਨ ਜੰਗ ਹੋਈ ਹੈ,
ਜੋ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਅੰਤਿਮ ਜੰਗ ਸੀ, ਜਿਸ ਦੇ ਅੰਦਰ ਗੁਰੂ ਸਾਹਿਬ ਜੀ ਨੇ ਬੜੇ ਸੋਹਣੇ ਤਰੀਕੇ ਦੇ ਨਾਲ, ਫਿਰ ਗੁਰੂ ਸਾਹਿਬ ਜੀ ਇਸ ਜੰਗ ਦੇ ਅੰਦਰ ਜਿੱਤਣ ਤੋਂ ਬਾਅਦ ਬੜਾ ਖੁਸ਼ ਹੁੰਦੇ ਨੇ ਗੁਰੂ ਕੇ ਖਾਲਸਿਆਂ ਦੇ ਉੱਤੇ, ਜਿਹੜੇ ਕਦੇ ਗੁਰੂ ਦੇ ਚਰਨਾਂ ਦੇ ਵਿੱਚੋਂ ਵਿਛੜ ਕੇ ਚਲੇ ਗਏ ਸੀ, ਜਦੋਂ ਗੁਰੂ ਦੇ ਚਰਨਾਂ ਦੇ ਅੰਦਰ ਵਾਪਸ ਆਉਂਦੇ ਨੇ ਅਤੇ ਸਤਿਗੁਰੂ ਫਿਰ ਉਹਨਾਂ ਦੇ ਬਦਾਵੇ ਨੂੰ ਪਾੜ ਕੇ ਟੁੱਟੀ ਗੰਢਦੇ ਨੇ, ਟੁੱਟੀ ਗੰਢਣ ਹਾਰ ਗੋਪਾਲ ਦਾ ਜਿਹੜਾ ਮਨੋਰਥ ਸੀ ਉਹ ਗੁਰੂ ਦੇ ਚਰਨਾਂ ਦੇ ਅੰਦਰ ਆ ਕੇ ਸੰਪੰਨ ਅਤੇ ਸੰਪੂਰਨ ਹੁੰਦਾ ਹੈ। ਕਿਆ ਬਾਤ ਹੈ ਸੱਚਮੁੱਚ ਭਾਈ ਸਾਹਿਬ, ਤੁਸੀਂ ਜਿੱਥੇ ਗੁਰਬਾਣੀ ਦੀ ਵਿਚਾਰ ਕੀਤੀ ਉੱਥੇ ਸਾਨੂੰ ਅੱਜ ਦੇ ਇਤਿਹਾਸਿਕ ਦਿਹਾੜੇ ਨਾਲ ਵੀ ਜੋੜਿਆ ਹੈ, ਤੁਹਾਡਾ ਤਹਿ ਦਿਲੋਂ ਧੰਨਵਾਦ। ਗੁਰੂ ਕੀ ਪਿਆਰੀ ਸਤਸੰਗਤ ਜੋ ਸਤਿਗੁਰੂ ਪਾਤਸ਼ਾਹ, ਮੈਨੂੰ ਉੱਥੇ ਬੜਾ ਪਿਆਰਾ ਇੱਕ ਬਚਨ ਚੇਤੇ ਆ ਰਿਹਾ, ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਂ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਕਰਮਾਣੀ। ਜਿਨ੍ਹਾਂ ਨੇ ਸਤਿਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨਿਆ ਹੈ, ਉਹਨਾਂ ਦਾ ਹੀ ਗਾਉਣਾ ਪ੍ਰਵਾਨ, ਉਹਨਾਂ ਦਾ ਹੀ ਪੜ੍ਹਨਾ ਅਤੇ ਸੁਣਨਾ ਪ੍ਰਵਾਨ। ਗੁਰੂ ਕਿਰਪਾ ਕਰੇ ਅਸੀਂ ਸਤਿਗੁਰੂ ਦੀ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲ ਸਕੀਏ। ਸੋ ਇਹ ਸੀ ਜੀ ਅਕਾਲ ਚੈਨਲ ਵੱਲੋਂ ਨਿਮਾਣੀ ਜੀ ਇੱਕ ਪੇਸ਼ਕਸ਼। ਅੱਜ ਦੇ ਇਸ ਮਹੀਨੇ ਵਿੱਚ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਕਿਹੋ ਜਿਹਾ ਸ਼ਬਦ ਦਰਸਾਉਂਦੇ ਨੇ ਅਤੇ ਸਾਨੂੰ ਕਿਵੇਂ ਜ਼ਿੰਦਗੀ ਜਿਉਣ ਵਾਸਤੇ ਦੱਸਦੇ ਨੇ। ਭਾਈ ਸਾਹਿਬ ਭਾਈ ਤਰਲੋਕ ਸਿੰਘ ਨਾਲ ਵੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਅੱਜ ਦੇ ਇਸ ਮਹੀਨੇ ਨੂੰ ਸਾਡੇ ਸਾਹਮਣੇ ਕੀਤਾ ਹੈ, ਵਿਚਾਰ ਰਾਹੀਂ ਕੀਤਾ ਹੈ, ਸਗੋਂ ਇਤਿਹਾਸਿਕ ਪ੍ਰਮਾਣਾਂ ਦੇ ਰਾਹੀਂ ਸਾਨੂੰ ਦੱਸਾ ਦਿੱਤਾ ਕਿ ਇਸ ਮਨੁੱਖਾ ਦੇਈ ਦਾ ਲਾਭ ਕੀ ਹੈ ਅਤੇ ਕਿਵੇਂ ਅਸੀਂ ਆਪਣੀ ਜ਼ਿੰਦਗੀ ਨੂੰ ਗੁਰਬਾਣੀ ਦੇ ਮੁਤਾਬਕ ਢਾਲ ਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਨੇ। ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਅੱਗੇ ਅਰਦਾਸ, ਪਰਮਾਤਮਾ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ, ਤੁਸੀਂ ਇਸੇ ਤਰ੍ਹਾਂ ਗੁਰ ਸ਼ਬਦ ਨਾਲ ਸਾਨੂੰ ਜੋੜਦੇ ਰਹੋ। ਹੁਣ ਸਾਨੂੰ ਦਿਓ ਆਗਿਆ ਜੀ, ਆਪ ਸਮੂਹ ਸੰਗਤਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।